परम सम्मान योग गुरु रूप गुरु खालसा सात संगत जी वाहिगुरु जी का खालसा वाहिगुरु जी की फतेह। आप समुचिया संगता सिख पंथ दिया बहुत ही सत्कारत हस्तियां सिख पंथ दे महान शहीदां दे परिवार अज जून 1984 दे तीसरे कल्लू घारे दी 27वीं वरेगंढ दे महान शहीदी जोड़ मेले दे समागम उत्ते दमदमी टकसाल दे हैडक्वार्टर गुरुद्वारा गुरदर्शन प्रकाश मेहता विखे जोगो जोगो अटल धन धन सतगुरु श्री गुरु ग्रंथ साहिब जी दे पावन चरणों में जुड़े हो। अज दा महान शहीदी समागम दमदमी टकसाल दे 14वें मुखी मर्दे मजाहद सिख कौम दे अदुती जरनैल सिख कौम दी अणख अते गैरत नूं बुलंद करन वास्ते सिख कौम दी आन अते शान दी खातर सिख कौम दे हक्कां दी खातर अपना आपा कुर्बान करन वाली महान पवित्र आत्मा महान महापुरख पूर्ण महापुरख अमर शहीद संत ज्ञानी जरनैल सिंह जी खालसा पिंडरा वालियां दी याद विच इस महान सालाना शहीदी जोड़ मेले ते हाजरियां भर रहे हो। सात संगत जी दास ने लंबा समा आप जी का नहीं लैना क्योंकि अज दे समागम दौरान सिख पंथ दिया बहुत ही सत्कार हस्तियां तख्तां दे सिंह साहिबाना ने और संत समाज के महापुरखां ने श्रोमणी गुरुद्वारा प्रबंधक कमेटी के प्रधान साहब ने और ढाडी सिंह साहिबाना ने आप जी के दर्शन करने हैं। दास सब तो पहला समुचे जथे वालों इलाके की नगर की संगत वालों समुचे संत समाज वालों जिथों जिथों भी संगतों ने आके दर्शन दिते है सत संगत जी पंजाब दे कोने कोने विच्चों कल तो संगतां दे काफले आने शुरू होए और हुण भी संगतां वड्डी गिणती दे विच इत्थे आके सतगुरां दे पावन चरणां विच हाजरियां भर रहियां हन और नाल नाल बंबे तो भी बेअंत संगतां आईयां होर सूबियां चों बेअंत संगत आई विदेशां विच्चों भी संगत आके हाजरी भर रही है। दास मुच्चे रूप विच हर संगत दे माई भाई दा रोम रोम करके रिणी है और रोम रोम करके दास बहुत बहुत धन्यवाद करता है। संत समाज के सारे महापुरखों का मैं रोम रोम करके बहुत बहुत धन्यवाद करता हाँ जिन्होंने अज दे समागम नूं सफल बनाउण दे विच अपना बहुत वड्डा योगदान पाया। खास करके संत समाज की केंद्रीय कमेटी के बहुत ही सत्कारयोग महापुरख संत बाबा लखबीर सिंह जी रतवाड़े वाले और इस तरह संत बाबा कश्मीर सिंह जी भूरी वाले संत बाबा लखा सिंह जी राम थम्मण वाले पूरे गुरदासपुर के इलाके सराली साहब संप्रदाय के महापुरख संत बाबा अवतार सिंह जी करियाले वाले संत बाबा मनजीत सिंह जी नौशहरे वाले संत बाबा मनजीत सिंह जी हरखोवाल वाले अते होर भी सारे महापुरख जिन्हां दा अगे भी जिक्र कीता आउण वाले समय विच भी कीता जाएगा। दास इन्हां दा विशेष रूप में जिथे रोम रोम करके धन्नवाद करदा उत्थे हुणे हुणे श्री अकाल तख्त साहिब जी दे दफेदार सिंह साहिब ज्ञानी गुरबचन सिंह जी ने आ करके संगत दे दर्शन कीते है सानू दर्शन दिते है मैं सिंह साहब जी का भी रोम रोम करके धन्यवाद करता हाँ। इस दे नाल बेनती है कि हर साल ये वड्डा शहीदी जोड़ मेला 4 जून तो लैके 6 जून तक इस स्थान पर मनाया जाए करेगा। आप संगतां ने हर साल 4 तो लैके 6 जून तक इस शहीदी जोड़ मेले विच दर्शन देन की कृपालता करिया करनी है और हर तरह के सहयोग की भी संगतां की लोड़ है
ਜਿਵੇਂ ਹੁਣ ਤੁਸੀਂ ਲੰਗਰਾਂ ਦਾ ਸ਼ਬੀਲਾਂ ਦਾ ਸੰਗਤਾਂ ਦੇ ਪ੍ਰਬੰਧ ਦਾ ਸਹਿਯੋਗ ਦਿੱਤਾ ਇਸੇ ਤਰ੍ਹਾਂ ਹਰ ਜੋੜ ਮੇਲੇ ਤੇ ਵੀ ਇਹੀ ਸਹਿਯੋਗ ਦੀ ਜਥਾ ਸੰਗਤ ਔਰ ਸੰਤ ਸਮਾਜ ਆਪ ਜੀ ਤੋਂ ਆਸ ਰੱਖਦਾ ਹੈ। ਦਾਸ ਆਪ ਸੰਗਤਾਂ ਨੂੰ ਨਾਲ ਇਹ ਬੇਨਤੀ ਕਰਨੀ ਚਾਹੁੰਦਾ ਹੈ ਕਿ ਦਮਦਮੀ ਟਕਸਾਲ ਵੱਲੋਂ ਤੇ ਸੰਤ ਸਮਾਜ ਵੱਲੋਂ ਸਿੱਖ ਪੰਥ ਦੇ ਜਿੱਥੇ ਬਹੁਤ ਅੱਗੇ ਅੱਗੇ ਕੌਮ ਦੀਆਂ ਧਾਰਮਿਕ ਕੁਰਬਾਨੀ ਵਾਲੀਆਂ ਹਸਤੀਆਂ ਦਾ ਕੌਮ ਨੇ ਬਹੁਤ ਵੱਡਾ ਵੱਡਾ ਸਨਮਾਨ ਕੀਤਾ, ਇਹ ਫੈਸਲਾ ਕੀਤਾ ਗਿਆ ਕਿ ਮਹਾਂਪੁਰਖਾਂ ਦੇ ਇਹ ਸ਼ਹੀਦੀ ਜੋੜ ਮੇਲੇ ਤੇ ਹਰ ਸਾਲ ਸਿੱਖ ਪੰਥ ਦੀ ਕੋਈ ਧਾਰਮਿਕ ਹਸਤੀ ਜਿਹਨੇ ਕੌਮ ਦੀ ਖਾਤਰ ਪੰਥ ਦੀ ਖਾਤਰ ਸੇਵਾ ਕੀਤੀ ਹੈ, ਕੁਰਬਾਨੀ ਕੀਤੀ ਹੈ, ਕੁਰਬਾਨੀਆਂ ਦੀ ਬਹੁਤ ਵੱਡੀ ਲੜੀ ਹੈ, ਪਰ ਜਿਨ੍ਹਾਂ ਦਾ ਵਿਸ਼ੇਸ਼ ਯੋਗਦਾਨ ਹੈ ਉਹਨਾਂ ਨੂੰ ਇਸ ਜੋੜ ਮੇਲੇ ਤੇ ਵਿਸ਼ੇਸ਼ ਰੂਪ ਵਿੱਚ ਸਨਮਾਨਿਤ ਕੀਤਾ ਜਾਇਆ ਕਰੇਗਾ। ਇਸ ਵੇਰੀ ਮਹਾਂਪੁਰਖਾਂ ਦੀ ਯਾਦ ਵਿੱਚ ਇਸ ਜੋੜ ਮੇਲੇ ਉੱਤੇ ਸੇਵਾ ਰਤਨ ਦਾ ਸਨਮਾਨ ਸਿੱਖ ਪੰਥ ਦੀ ਬਹੁਤ ਸਤਿਕਾਰਤ ਹਸਤੀ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਸ੍ਰੀ ਖਡੂਰ ਸਾਹਿਬ ਵਾਲਿਆਂ ਨੂੰ ਇਹ ਪਹਿਲਾ ਸਨਮਾਨ ਦਮਦਮੀ ਟਕਸਾਲ ਸੰਤ ਸਮਾਜ ਵੱਲੋਂ ਦਿੱਤਾ ਜਾ ਰਿਹਾ। ਔਰ ਸਾਧ ਸੰਗਤ ਜੀ, ਇਹ ਸੇਵਾ ਰਤਨ ਦਾ ਸਨਮਾਨ ਕਾਇਮ ਕੀਤਾ ਗਿਆ ਹੈ ਔਰ ਸੰਤ ਬਾਬਾ ਸੇਵਾ ਸਿੰਘ ਜੀ ਨੇ ਜਿੱਥੇ ਬਹੁਤ ਵੱਡੇ ਵੱਡੇ ਪੰਥ ਦੇ ਕਾਰਜ ਗੁਰਧਾਮਾਂ ਦੀ ਸੇਵਾ, ਲੰਗਰਾਂ ਦੀ ਸੇਵਾ, ਵਾਤਾਵਰਣ ਨੂੰ ਸੰਭਾਲ ਕਰਨ ਦੀ ਸੇਵਾ, ਨਿਸ਼ਾਨੇ ਸਿੱਖੀ ਇਮਾਰਤ ਦੀ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਹਨ, ਇਹਨਾਂ ਦੀ ਸੇਵਾਵਾਂ ਦੀ ਗਿਣਤੀ ਕਰਦਿਆਂ ਗਿਣਤੀ ਪੂਰੀ ਨਹੀਂ ਹੋ ਸਕਦੀ। ਉੱਥੇ ਇਹਨਾਂ ਨੇ ਵੀ ਇੱਕ ਬਹੁਤ ਵੱਡੀ ਸੇਵਾ ਕੀਤੀ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਵੱਲੋਂ ਰੰਭੇ ਸੰਘਰਸ਼ ਵਿੱਚ ਉਸ ਸਮੇਂ ਦੀ ਜਾਬਰ ਹਕੂਮਤ ਨੇ ਬਹੁਤ ਵੱਡਾ ਤਸ਼ੱਦਦ ਸੰਤ ਬਾਬਾ ਸੇਵਾ ਸਿੰਘ ਜੀ 'ਤੇ ਢਾਇਆ ਔਰ ਬਹੁਤ ਵੱਡੇ ਵੱਡੇ ਤਸੀਹੇ ਸੰਤ ਬਾਬਾ ਸੇਵਾ ਸਿੰਘ ਜੀ ਨੂੰ ਦਿੱਤੇ ਗਏ ਔਰ ਬਹੁਤ ਵੱਡੀ ਜ਼ੁਲਮ ਦੀ ਇੰਤਹਾ ਕੀਤੀ ਗਈ। ਇਸ ਕਰਕੇ ਇਕੱਲਾ ਸੇਵਾ ਵਿੱਚ ਜਾਂ ਸਿਮਰਨ ਵਿੱਚ ਹੀ ਨਹੀਂ, ਨਾ ਮਹਾਂਪੁਰਖਾਂ ਦਾ ਯੋਗਦਾਨ, ਇਹਨਾਂ ਦਾ ਕੌਮ ਦੇ ਸੰਘਰਸ਼ ਵਿੱਚ ਵੀ ਬਹੁਤ ਵੱਡਾ ਯੋਗਦਾਨ, ਤਸ਼ੱਦਦ ਝੱਲ ਕੇ, ਤਸੀਹੇ ਝੱਲ ਕੇ ਜ਼ਾਲਮਾਂ ਦੇ ਫਿਰ ਵੀ ਕਿਸੇ ਦਾ ਬੁਰਾ ਨਹੀਂ ਚਿਤਵਿਆ। ਇਸ ਕਰਕੇ ਇਹਨਾਂ ਨੂੰ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਅਵਤਾਰ ਸਿੰਘ ਜੀ ਔਰ ਸੰਤ ਸਮਾਜ ਵੱਲੋਂ ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜੇ ਵਾਲੇ, ਸੰਤ ਬਾਬਾ ਪਰਮਜੀਤ ਸਿੰਘ ਜੀ ਮਾਲਪੁਰ ਵਾਲੇ ਔਰ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸਿੰਘ ਸਾਹਿਬ ਭਾਈ ਜਸਮੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਔਰ ਮਹਾਂਪੁਰਖਾਂ ਦੇ ਸਪੁੱਤਰ ਭਾਈ ਸਾਹਿਬ ਭਾਈ ਈਸ਼ਰ ਸਿੰਘ ਜੀ, ਇਹਨਾਂ ਸਾਰੀਆਂ ਧਾਰਮਿਕ ਹਸਤੀਆਂ ਜੇਲ੍ਹਾਂ ਦੇ ਵਿੱਚ ਬੈਠ ਕੇ ਕੈਦਾਂ ਕੱਟੀਆਂ, ਦੁੱਖ ਝੱਲੇ, ਕੁਰਬਾਨੀਆਂ ਕੀਤੀਆਂ, ਬਚਨਾਂ ਤੋਂ ਕਦੇ ਮੁੱਖ ਨਹੀਂ ਮੋੜਿਆ। ਕਹਿਣ ਤੋਂ ਮੁਰਾਦ ਜਥੇਦਾਰ ਕੁੰਨਣ ਸਿੰਘ ਜੀ ਬੰਬਈ ਵਾਲੇ, ਤਕਰੀਬਨ 16 ਸਾਲ ਤੋਂ ਉੱਤੇ ਅਰਸਾ ਨਰਕਧਾਰੀ ਗੁਰੂ ਡੰਮ ਦੇ ਖਿਲਾਫ ਦਿੱਲੀ ਦੀਆਂ ਕਾਲ ਕੋਠੜੀਆਂ ਦੇ ਅੰਦਰ ਨਜ਼ਰਬੰਦੀ ਕੱਟੀ, ਕੈਦ ਕੱਟੀ, ਉਹਨਾਂ ਨੂੰ ਵੀ ਅਜੇ ਤੱਕ ਸਨਮਾਨਿਤ ਨਹੀਂ ਕੀਤਾ ਗਿਆ ਸੀ, ਉਹਨਾਂ ਨੂੰ ਵੀ ਸਨਮਾਨਿਤ ਕਰਨਾ। ਇਸੇ ਤਰ੍ਹਾਂ ਸਰਦਾਰ ਕੁਲਵੰਤ ਸਿੰਘ ਜੀ ਬੰਬਈ ਵਾਲੇ, ਉਹਨਾਂ ਦਾ ਵੀ ਸਨਮਾਨ ਕਰਨਾ ਔਰ ਸਰਦਾਰ ਹਰਭਜਨ ਸਿੰਘ ਜੀ ਬੰਬਈ ਵਾਲੇ, ਇਹਨਾਂ ਦਾ ਵੀ ਸਨਮਾਨ ਕਰਨਾ ਹੈ ਔਰ ਹੋਰ ਵੀ ਧਾਰਮਿਕ ਹਸਤੀਆਂ ਦੇ ਕੁਝ ਸਨਮਾਨ ਕਰਨੇ ਹੈ। ਸੋ ਦਾਸ ਸਾਰਿਆਂ ਮਹਾਂਪੁਰਖਾਂ ਨੂੰ, ਪ੍ਰਧਾਨ ਸਾਹਿਬ ਨੂੰ, ਸਿੰਘ ਸਾਹਿਬਾਂ ਨੂੰ ਬੇਨਤੀ ਕਰੇਗਾ ਕਿ ਸਭ ਤੋਂ ਪਹਿਲਾਂ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਸ੍ਰੀ ਖਡੂਰ ਸਾਹਿਬ ਵਾਲਿਆਂ ਦਾ ਸਨਮਾਨ ਕੀਤਾ ਜਾਏ, ਬਾਅਦ ਵਿੱਚ ਦੂਸਰੀਆਂ ਹਸਤੀਆਂ ਦਾ ਸਨਮਾਨ ਕਰਕੇ ਅਗਲਾ ਪ੍ਰੋਗਰਾਮ ਆਪ ਜੀ ਨੂੰ ਇਸੇ ਤਰ੍ਹਾਂ ਦੱਸਿਆ ਜਾਏਗਾ। ਇਹ ਸਮਾਗਮ ਸ਼ਾਮ ਦੇ 5 ਵਜੇ ਤੱਕ ਚੱਲਣਾ। ਦੋ ਪੰਥ ਦੇ ਪ੍ਰਸਿੱਧ ਢਾਡੀ ਜਥੇ ਵੀ ਹੈ, ਮਹਾਂਪੁਰਖ ਵੀ ਆ, ਆਈਆਂ ਧਾਰਮਿਕ ਹਸਤੀਆਂ ਵੀ ਹਨ, ਉਹਨਾਂ ਸਾਰਿਆਂ ਨੇ ਹਾਜ਼ਰੀ ਲਾਉਣੀ ਹੈ। ਸੰਗਤਾਂ ਇਸੇ ਤਰ੍ਹਾਂ ਬੈਠ ਕੇ ਸਮਾਗਮ ਦਾ ਆਨੰਦ ਮਾਣੋ ਔਰ ਸ਼ਹੀਦਾਂ ਦੀ ਯਾਦ ਵਿੱਚ ਹਾਜ਼ਰੀਆਂ ਭਰੋ। ਫਿਰ ਸਾਰੀ ਸੰਗਤ ਦਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ,
वाहेगुरु जी की फतेह।